ਕਰਤਾਰਪੁਰ ਲਾਂਘੇ ਤੇ ਵੱਡੀ ਖਬਰ ਆ ਰਹੀ ਹੈ। ਪਾਕਿਸਤਾਨ 9 ਨਵੰਬਰ ਨੂੰ ਫਿਲਹਾਲ ਕਰਤਾਰਪੁਰ ਲਾਂਘਾ ਖੋਲ੍ਹੇਗਾ। 9 ਨਵੰਬਰ ਨੂੰ ਕਰਤਾਰਪੁਰ ਲਾਂਘੇ ਦਾ ਉਦਘਾਟਨ ਕੀਤਾ ਜਾਵੇਗਾ ਅਤੇ ਪ੍ਰੋਜੈਕਟ ਡਾਇਰੈਕਟਰ ਜਿਹੜੇ ਨੇ ਆਤੀਫ਼ ਮਜੀਦ ਨੇ ਇਹ ਜਾਣਕਾਰੀ ਦਿੱਤੀ ਹੈ। ਤਸਵੀਰਾਂ ਵੀ ਤੁਹਾਨੂੰ ਵਿਖਾ ਦਿੰਦੇ ਹਾਂ। ਸ਼ੁਰੂਆਤੀ ਦੌਰ 'ਚ ਫਿਲਹਾਲ 5,000 ਸ਼ਰਧਾਲੂ ਜਾ ਸਕਣਗੇ ਕਰਤਾਰਪੁਰ ਸਾਹਿਬ ਲਾਂਘੇ ਲੈ ਕੇ। ਵੱਡੀ ਖਬਰ ਅਤੇ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। 10,000 ਸ਼ਰਧਾਲੂ ਪ੍ਰਤੀ ਦਿਨ ਇਹ ਗਿਣਤੀ ਆਉਣ ਵਾਲੇ ਸਮੇਂ 'ਚ ਹੋ ਜਾਵੇਗੀ ਅਤੇ ਫਿਰ ਇਮੀਗ੍ਰੇਸ਼ਨ ਲਈ 152 ਕਾਊਂਟਰਸ ਵੀ ਸਥਾਪਿਤ ਕੀਤੇ ਜਾਣਗੇ ਪਾਕਿਸਤਾਨ ਵੱਲੋਂ। ਸਰਹੱਦੀ ਟਰਮੀਨਲ 0 ਪੁਆਇੰਟ ਤੋਂ 350 ਮੀਟਰ ਦੀ ਦੂਰੀ 'ਤੇ ਹਾਲਾਂਕਿ ਹੋਵੇਗਾ।